कैसे ये वाक्या पेश आया, कब शादी हुई आपकी बेटी की? ये तकरीबन 2 साल हो गए ने। अच्छा, 2 साल। हाँ जी। रिश्तेदार ने था जी? नहीं। अच्छा, गैर ने? गैर ने। कैन जो ही शादी? शादी ये साढ़े डेरे ते ही मुंडा, यदा भाई ही साढ़े डेरे ते, वो कोई देर रहा, बाद च आन लग पाया, यदि बच्ची नाल कोई गलबात हुई, ये बच्ची दे जा के कोर्ट च शादी की थी इन्होंने। कोर्ट च लव मैरिज की? हाँ जी। ठीक है, वो दो मतलब तड़ी मर्जी तो बगैर हुई? हाँ जी, मर्जी तो बगैर ही हुई। FIR वगैरह भी तो? हाँ जी, FIR इतने थाने हुई सी। अच्छा। हाँ जी। फिर कंज मिले दोबारा? फिर इस तरह मिले हाँ, तो एवं कोई थोड़ी टाइम ही गुजरे है, बच्ची ने तो उस वे कागज भेज दिते निकाह दे, तो अं चुप कर गया कि चलो ठीक है, उन्हें हक कर लिया तो ठीक है, उसकी मर्जी। किन्ने बच्चे तुहाडे? मेरे 2 बेटियां 2 बेटे ने जी। हाँ जी। छोटी बेटी है? ए वड्डी बेटी है, एक किस तो छोटी है। सही। हाँ जी। किन्ने साल पहले शादी हुई? मेरी शादी? नहीं नहीं, है बच्ची दी। तकरीबन 2 साल तो उत्ते ही हो गए ना। 2 साल तो? हाँ जी। सही है। फिर? फिर उस तो बाद कुछ देर गुजरी है, तो यदि तबीयत खराब सी बच्ची दी, ये लद्दे वाले साढ़े को डॉक्टर दफर वाले गले तो अगली सैड पर डिगी पई सी, सानू किसी ने आके दसिया तुहाडी बच्ची सड़क पर पई है। किन्नी देर बाद? तकरीबन कोई 2-3 महीने बाद। शादी तो? शादी तो 2-3 महीने। तो यदि अम्मी तुड़ गई है, मैं नहीं सया इतने, इन्हें जाके वेखिया यदि हालत बड़ी ज़्यादा खराब सी, बेटी भी होने वाली ही, उस तो बाद फिर इन्हें उतो चुकया जाके बोतल बोतल लवाई है, जो होंगे कोई अस्पताल खड़िया ला के फिर घर लै आई है। इन्हें मैं क्या, तो चलो बच्ची ही जो कर दिता कर दिता, इन्हों ना जो इन्हें किया, बच्ची बच्ची ने मेरे को माफ़ी मंगी, अबू जी मेरे को गलती होगी, मैं माफ़ कर दो। मैं चलो कोई गल नहीं है। ठीक है। ये फिर रहन लग पे ने, इलाज लूज कराया, घर ही रहन लग पे ने, कम नहीं सी करता साढ़े नाल, असी खेतीबाड़ी का कम करने, साढ़े नाल कोई माड़ा चंगा कभी हत्थ पुआरदा ही, कभी इनू उ लै जाता ही पिछे शकरगढ़ जिथे का है, भी 10 दिन रेंदे हैं, पैसे अक्सर अही करने सून भी असा ही। बच्ची का कतल होने तो पहला तकरीबन 1-2-8 दिन पहला तकरीबन मैं इजी पैसा कलिया। वाकया होया कुछ दिन पहला, इन बच्ची साडे तो थोड़ा दूर रहा ही अड्डे ते, उत्थे एक दिन इन्हें बच्ची अं फड़ के ना तो दूँ हाथों मंजे तो मारी है, मंजे तो मारी, सानू महल्लेदार दसिया बच्ची मार देन लगा। वड्डी बेटी? वड्डी जड़ी फोत हो गई है। अच्छा। सानू ना दसिया इहदी अम्मी गई, इन्हें जाके ना उन्हू मसन तो लंत की है, तो उन्हें क्या गल है, साडे को सदमा नहीं वेख्या जाता, तू रोज तो कोई ना कोई तमाशा लाया हों, तू चला जा। तो असल तो सानू कुछ गल् बच्ची दसती ही, ज़्यादा नहीं सी दसती, ज़्यादा जड़िया ने बच्ची मरण तो बाद गुत्त वड छड़ी बच्ची दी, ये भी इन्हें सानू बच्ची मरण तो बाद दसिया, उस तो पहला नहीं दसिया। जिहड़ा वाकया उन्हें पहला बच्ची नाल कीता, वह भी जदों मुंडा बच्ची फोत होई है, तो उधरों जी आए ने, उस लान होया उस महल्ले चों, तो उन्हें आके सानू दसिया, तो इन्हें एक वाकया साढ़े महल भी किया। मसलन बच्ची अपनी मंजे उत्ते ना इंज मारिया हो, लेकिन चलो अल्लाह ने रख ली, उस टाइम बच गई। सही। ये फिर सर जी इन्होंने कहा, तुम इन्हें क्या जी अं पिंड जाना, अह क्या चले जाओ, ये पिंड तुड़ गया ने। छोटी? हाँ जी, छोटी बच्ची यदि पैदा हुई है 1.5 महीने की है, उत्थी पैदा हुई है, 2 बेटियां 1.5 महीना पहले, 1.5 महीने की है। अच्छा। सिर्फ 1.5 महीने की है। इन्हें मैंने फोन किया, इन्हें क्या अबू जी यह गल, ऑपरेशन होना, 20,000 रुपया चाहिए, मैं देता। इन्हें 20,000 रुपया दिता है, चहल का हॉस्पिटल जिते ऑपरेशन होया, बच्ची पैदा हुई है। बच्ची पैदा हुई है, उदू ही ना ज़्यादा नफरत जी ना इंज बच्चिया वास्ते हो गई है। ठीक है। मैं तो उतों तक क्या ही, मैं छोटी बच्ची सानू दे, असं पाल लें, जो तुहानू नहीं चंगी लगती। तो ये फिर सर जी जिस दिन यह वाकया होया ना, उस तो 6 दिन पहला ये वापस चले गए हैं शकरगढ़।
ਉੱਥੇ ਚਲੇ ਗਏ ਨੇ। ਮੈਨੂੰ ਬੇਟੀ ਮੈਨੇ ਫੋਨ ਕੀਤਾ, ਉਹਨੇ ਕਿਹਾ ਅੱਬੂ ਜੀ ਮੇਰੀ ਬੱਚੀ ਨਹੀਂ ਠੀਕ ਹੈ, ਮੈਨੂੰ ਨਾ 2,000 ਰੁਪਇਆ ਕੱਲੋ। ਮੈਂ ਇਹਦੀ ਅੰਮੀ ਨੂੰ ਦਿੱਤਾ, ਅੱਡੇ 'ਤੇ ਗਈ, ਇਹਨੇ 2,000 ਰੁਪਇਆ ਲੋਡ ਕਰਾ ਦਿੱਤਾ। ਸੁਬਹਾ ਇਸ ਬੱਚੀ ਫਿਰ ਫੋਨ ਕੀਤਾ, ਉਹਨੇ ਕਿਹਾ ਅੱਬੂ ਜੀ ਮੈਂ ਬੱਚੀ ਲੈ ਕੇ ਸਿਵਲ 'ਚ ਆਉਣਾ, ਠੀਕ ਹੈ, ਸਿਵਲ ਹੋਸਪਿਟਲ ਆਉਣਾ, ਉੱਥੋਂ ਸ਼ਕਰ ਕੱਢੋ ਅਤੇ ਬਾਈ ਇੱਥੇ ਡਾਕਟਰ ਅੱਛਾ ਨਹੀਂ ਹੈ। ਸਹੀ ਹੈ, ਇਹਨੇ ਮੇਰੇ ਕੋਲ ਤਾਂ ਪੈਸੇ ਨਹੀਂ ਮੰਗੇ, ਫਿਰ ਮੇਰੀ ਮਸ਼ੀਰਾ ਕੋਲ ਮੰਗੇ ਨੇ, ਯਾਨੀ ਕਿ ਆਪਣੀ ਪੁੱਫੀ ਕੋਲ। ਸਹੀ ਹੈ, ਇਹਦੀ ਪੁੱਫੀ ਨੇ ਮੇਰੇ ਤੋਂ ਚੋਰੀ ਕਿਹਾ ਤੂੰ ਬੱਚੀ ਲੈ ਕੇ ਆਈ ਆ ਹਸਪਤਾਲ, ਅਤੇ ਅੱਗੇ ਮੈਂ ਤੇਰੇ ਫੁੱਫਰ ਨੂੰ ਘੱਲ ਦਿੰਦੀ ਹਾਂ, ਪੈਸੇ ਵੀ ਘੱਲ ਦਿੰਦੀ ਹਾਂ, ਤੁਸੀਂ ਨਾ ਉੱਥੋਂ ਦਵਾਈ ਲਵੋ। ਇਹਨਾਂ ਕਿਹਾ ਠੀਕ ਹੈ, ਆ ਗਈ ਹੈ, ਇਹਨਾਂ ਦਵਾਈ ਦਵੂਈ ਲਈ ਹੈ, ਉਹ ਵੀ ਨਾਲ ਹੀ ਆਇਆ, ਦਵਾਈ ਸ਼ਵਾਈ ਲਈ, ਬੱਚੀ ਅੱਲਾ ਕਿਤੇ ਠੀਕ ਹੋ ਗਈ। ਵੱਡੀ ਬੇਟੀ? ਵੱਡੀ ਜਿਹੜੀ ਫੋਤ ਹੋਈ ਹੈ। ਅੱਛਾ, ਉਹ ਬਿਮਾਰ ਸੀ? ਹਾਂਜੀ ਬਿਮਾਰ ਸੀ, ਉਹ ਠੀਕ ਹੋ ਗਈ ਹੈ। ਠੀਕ ਹੋ ਗਈ ਹੈ ਜਿਸ ਵੇਲੇ ਤਾਂ ਇਹਨਾਂ ਨੇ ਆਖਿਆ ਅਤੇ ਅੱਬੂ ਜੀ ਸਾਨੂੰ ਨਾ 15 ਦਿਨ ਇੱਥੇ ਰਹਿਣ ਦਿਓ, ਤੁਹਾਡੇ ਘਰ ਹੀ ਹਾਂ ਰਹਿਣਾ। ਇਹ 2 ਹਫ਼ਤੇ ਕੰਮ 'ਤੇ ਲਾ ਲੈਂਦਾ, ਉਸ ਤੋਂ ਬਾਅਦ ਇਹ 'ਚ ਨਾ ਅਸੀਂ ਸ਼ਹਿਰ ਗੁਜਰਾਂ ਵਾਲੇ ਕਿਲੇ ਮਕਾਨ ਆਪਣਾ ਲੈ ਲਾਂਗੇ, ਧੀ ਇਹਨੇ ਕੰਮ ਕਰਨਾ। ਸਹੀ। ਮੈਂ ਪੁੱਤਰ ਕੋਈ ਗੱਲ ਨਹੀਂ, ਰਵੋ। ਇਹਨੇ ਕਿਹਾ ਠੀਕ ਹੈ। ਅਸੀਂ ਸਾਡੇ ਕੋਲ ਇੱਥੇ ਨਸ਼ਹਿਰਾ ਵਿਰਕਾਂ ਦਾ, ਉੱਥੇ ਇੱਕ ਬੰਦਾ ਸੀ, ਉਹ ਬਿਮਾਰ ਸੀ ਬੜਾ ਸਖਤ। ਸ਼ਾਮ ਦਾ ਹੀ ਟਾਈਮ ਸੀ ਲੋਡਲੇ ਦਾ, ਮੈਂ ਇਹਨੂੰ ਕਿਹਾ ਚਲੋ ਟੁਰੋ ਪਤਾ ਲੈ ਆਈਏ ਬੰਦੇ ਦਾ ਕੀ ਹੁੰਦਾ। ਅਸੀਂ ਉੱਥੇ ਪਤਾ ਲੈਣ ਤੁਰ ਗਏ ਅਤੇ ਪਤਾ ਇਹ ਪਹੁੰਚੀਆਂ ਅਤੇ ਬੱਚੀ ਦਾ ਫੋਨ ਆ ਗਿਆ। ਇਹਨੇ ਕਿਹਾ ਅਤੇ ਅੰਮੀ ਜੀ ਉਹ ਮੇਰੀਆਂ ਨਾ ਬੱਚੀਆਂ ਖੋ ਕੇ ਦੋਵੇਂ ਲੈ ਗਿਆ। ਅੱਛਾ। ਇਹਨੇ ਮੈਨੂੰ ਦੱਸਿਆ, ਮੈਂ ਕਿੱਥੇ ਖੜਨੀਆਂ ਸੂ, ਇੰਨੀਆਂ ਇੰਨੀਆਂ ਬੱਚੀਆਂ ਨੇ ਕਿੱਥੇ ਖੜਨੀਆਂ, ਕੌਣ ਸਾਂਭ? ਅਬਕੂਵੇ ਵਾਲੇ ਦਿਨ। ਮੈਂ ਕਿਹਾ ਚਲੋ ਜਾਂਦੇ ਹਾਂ, ਤੁਹਾਨੂੰ ਫੋਨ ਕਰਨੇ ਆ ਘਰ ਆ ਕਿਉਂ ਬੱਚੀਆਂ ਲੈ ਗਿਆ। ਇਹਨੇ ਆਖਿਆ ਠੀਕ ਹੈ। ਅਸੀਂ ਨਾ ਉੱਥੇ 5 ਕੁ ਮਿੰਟ ਹੀ ਬੈਠਿਆਂ ਵਾਪਸ ਨਿਕਲ ਆਏ ਹਾਂ, ਮੋਟਰਸਾਈਕਲ 'ਤੇ ਆਉਂਦਿਆਂ ਤਕਰੀਬਨ ਘੰਟਾ ਲੱਗ ਜਾਂਦਾ। ਘਰ ਆਏ ਹਾਂ, ਆ ਕੇ ਬੱਚੀ ਨੂੰ ਫੋਨ ਦਿੱਤਾ, ਉਹਨੂੰ ਕਿਹਾ ਉਹਨੂੰ ਫੋਨ ਕਰ ਬੱਚੀਆਂ ਲੈ ਘਰ ਆਏ, ਛੋਟੀਆਂ ਛੋਟੀਆਂ ਬੱਚੀਆਂ ਨੇ ਕਿੱਥੇ ਲੈ ਗਏ। ਇਹਨੇ ਫੋਨ ਕੀਤਾ ਬੱਚੀਆਂ ਨੂੰ ਲੈ ਗਿਆ, ਉਹਨਾਂ ਦੋਵਾਂ ਨੂੰ। ਅੱਛਾ, ਛੋਟੀ ਦੀ ਉਮਰ ਕੀ ਹੈ? ਇਹ 1.5 ਮਾਹ, 1.5 ਮਹੀਨੇ ਦੀ। ਅੱਛਾ। ਇਹ ਬੱਚੀ ਨੇ ਫੋਨ ਕੀਤਾ, ਲੈ ਕੇ ਆ ਗਿਆ, ਲੈ ਕੇ ਬੱਚੀਆਂ ਦੇ ਮੇਰੇ ਸਾਹਮਣੇ ਤਕਰੀਬਨ ਉਹ ਜਿਹੜਾ ਦਰਵਾਜ਼ਾ ਉੱਥੇ ਕਮਰਾ ਹੈ, ਇਹ ਨਾਲ ਤੋੜ ਬਰਾਂਡਾ ਜਾਂਦਾ ਪਿਆ ਲੰਬਾ, ਬਰਾਂਡੇ ਦੇ ਅੱਗੇ ਕੂਲਰ ਲੱਗਿਆ, ਮੈਂ ਉੱਥੇ ਲੰਮਾ ਪੈ ਗਿਆ ਵਾਂ, ਕਿਉਂਕਿ ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਸੀ ਨੌਬਤ ਇੱਥੋਂ ਤੱਕ ਆ ਜਾਣੀ। ਉਹ ਆਪਣੀ ਬੀਵੀ ਨਾਲ ਲੱਭ ਪਿਆ ਗੱਲਾਂ ਕਰਨ ਅਤੇ ਚੱਲ ਉੱਠ ਚਲੀਏ, ਆਹਾਂ ਇੱਥੇ ਰਹਿਣਾ ਨਹੀਂ ਹੈ, ਆਹਾਂ ਹੁਣੇ ਹੀ ਜਾਣਾ। ਇਹ ਨੇ ਕਿ ਲੱਗਿਆ ਤਾਂ ਸੁਬਹਾ ਲਗੇ ਜਾਵਾਂਗੇ, ਹੁਣ ਇਸ ਟਾਈਮ ਕਿੱਥੇ ਜਾਈਏ, ਰਾਤੀ ਕੋਈ 9:30 ਦਾ ਟਾਈਮ ਸੀ ਅਤੇ ਸ਼ੱਕਰਘਾਟ 'ਤੇ ਉਸ ਟਾਈਮ ਨਹੀਂ ਜਾਇਆ ਜਾਂਦਾ। ਇਹ ਬੀਵੀ ਮੇਰੀ, ਇਹਨੇ ਵੀ ਕੋਈ ਹੱਥ ਹੁੱਥ ਬਥੇਰੇ ਉਹਦੇ ਅੱਗੇ ਜੋੜੇ ਨੇ ਅਤੇ ਚਲੋ ਕੋਈ ਗੱਲ ਨਹੀਂ, ਤੁਸੀਂ ਤੁਰ ਜਾ ਰਿਹਾ, ਤੁਹਾਨੂੰ ਰੱਖ ਕੇ ਕੀ ਕਰਨਾ, ਲੇਕਿਨ ਇਸ ਟਾਈਮ ਕਿੱਥੇ ਜਾਓਗੇ? ਉਹਨੇ ਬੱਚੀਆਂ ਖੋਹ ਲਈਆਂ ਨੇ ਇਹਨਾਂ ਕੋਲ ਦੋਵੇਂ, ਪਰਲੇ ਦਰਵਾਜ਼ੇ 'ਚ ਖਲਾ ਹੈ। ਜਦੋਂ ਬੱਚੀਆਂ ਉਹਨੇ ਖੋਹ ਲਈਆਂ ਨੇ, ਇੱਕ ਮੇਰੀ ਬੱਚੀ ਇਸ ਤੋਂ ਛੋਟੀ ਐਡੀ ਕੋ ਨਸੀ ਆਈ ਹੈ ਮੇਰੇ ਕੋਲ ਕੂਲਰ ਕੋਲ, ਉਹਨੇ ਮਾੜਾ ਜਿਹਾ ਮੁੰਨਾ ਮਾੜਾ ਜਿਹਾ ਨੀਂਦਰ ਦਾ ਝਟਕਾ ਹੀ ਆਇਆ, ਉਹਨੂੰ ਉਠਾਇਆ, ਉਹਨੇ ਕਿਹਾ ਅੱਬੂ ਜੀ ਬਸ ਬੱਚੀਆਂ ਖੋ ਕੇ ਲੈ ਚੱਲਾ ਜੇ। ਮੈਂ ਜਿਸ ਵੇਲੇ ਸਰ ਜੀ ਅੰਦਰ ਗਿਆ ਅਤੇ ਜੇ ਮੇਰਾ ਦਰਵਾਜ਼ੇ ਅੱਗੇ ਪੈਰ ਹੈ ਧਿਆਨ ਕਰਕੇ ਬੱਚੀ ਮੇਰੇ ਅੱਗੋਂ ਦੀ ਲੰਘ ਕੇ ਗਈ ਹੈ, ਜਿਹੜੀ ਇਹਨੇ ਸੱਟੀ ਹੈ। ਅੱਛਾ, ਡਿੱਗ ਮਤਲਬ? ਹਾਂਜੀ, ਮੈਂ ਸਿਰਫ ਇੰਨਾ ਕੁ ਵੇਖਿਆ, ਉਸ ਤੋਂ ਅੱਗੇ ਨਹੀਂ ਮੈਂ ਵੇਖਿਆ। ਦੂਜੀ ਨਿੱਕੀ ਬੱਚੀ ਜਿਹੜੀ ਹੈ ਨਾ, ਉਹਦੇ ਹੱਥ 'ਚ ਜਿਸ ਵੇਲੇ ਉਹਨੇ ਮੈਨੂੰ ਵੇਖਿਆ ਨਾ, ਤਾਂ ਉਹਨੇ ਬੱਚੀ ਨੂੰ ਮਰੋੜਾ ਦਿੱਤਾ, ਉਹਦੀ ਸ਼ਲਵਾਰ ਵੀ ਪਾਟ ਗਈ, ਉਹਦੀ ਨਾ ਚੀਰ ਦੇਣ ਲੱਗਾ ਸੀ। ਮੇਰਾ ਸਰ ਜੀ ਇੱਥੇ ਹੱਥ ਪਿਆ ਹੈ ਉਹਨੂੰ, ਮੈਂ ਉਹਨੂੰ ਨਾ ਥੱਲੇ ਉਹਦਾ ਸੋਫਾ ਆਈ ਅਤੇ ਸੋਫੇ ਦੇ ਵਿੱਚ ਉਹਦਾ ਸਿਰ ਧੁੰਨ ਦਿੱਤਾ। ਇਹਨਾਂ ਨੂੰ ਮੈਂ ਕਿਹਾ ਮੈਂ ਇਹਦੇ ਕੋਲੋਂ ਬੱਚੀ ਫੜ ਲਓ, ਕਿਉਂਕਿ ਉਹ ਤਾਂ ਬਿਲਕੁਲ ਹੀ ਤੁਸੀਂ ਸਮਝਦੇ ਹੋ 1.5 ਮਹੀਨੇ ਦੀ ਬੱਚੀ ਕੀ ਹੈ, ਅਤੇ ਉਹ ਤਾਂ ਐਵੇਂ ਉਹਨੇ ਝਟਕਾ ਲੈਣਾ, ਇਹਨੇ ਨਾ ਆਹ 9 ਵਹਿੰਦੇ ਨਿਸ਼ਾਨ ਲੱਗਾ, 9 ਮੈਨੂੰ ਖੋਭਿਆ ਬੜੇ ਜ਼ੋਰ ਨਾਲ, ਅਤੇ ਕਿਸੇ ਤਰੀਕੇ ਨਾਲ ਨਾ ਮੇਰਾ ਹੱਥ ਛੁੱਟ ਗਿਆ। ਸਹੀ। ਬਹਰਾਂ ਮੈਂ ਨਾ ਹੱਥ ਨਹੀਂ ਛੱਡਿਆ, ਇਹਨਾਂ ਨੇ ਬੱਚੀ ਉਹ ਖੋ ਲਈ ਹੈ, ਉਹ ਬੱਚੀ ਦੀ ਲੱਤ ਟੁੱਟੀ ਹੈ, ਐਕਸਰਾ ਕਰਾਇਆ ਹੈ, ਹਸਪਤਾਲ ਰੋਜ਼ ਲੈ ਕੇ ਜਾਈਦਾ। 1.5 ਮਾਹ ਦੀ? ਕੀ ਨਾਮ? ਅਤੇ ਉਹਦਾ ਨਾਂ ਕੀ ਰੱਖਿਆ? ਨਾਇਆ ਫਾਤਮਾ ਰੱਖਿਆ। ਅਤੇ ਵੱਡੀ ਬੱਚੀ? ਉਹਦਾ ਨਾਂ ਸੀ ਨੂਰ ਫਾਤਮਾ। ਅੱਛਾ, ਉਹ ਉਸ ਟਾਈਮ ਡਿੱਗ ਚੁੱਕੀ? ਜਦੋਂ ਡਿੱਗ ਪਈ ਇਹ ਲੈ ਕੇ ਨੱਸ ਗਈ ਉਹਨੂੰ, ਮੈਂ ਨਹੀਂ ਬੱਚੀ ਵੇਖੀ, ਮੈਂ ਤਾਂ ਉਹਨੂੰ ਦੱਬ ਲਿਆਣਾ, ਇਹ ਮੇਰੇ ਪਿੱਛੇ ਡਿੱਗੀ, ਇਹ ਚੁੱਕ ਕੇ ਨੱਸ ਗਈ ਹੈ, ਉਹਦੇ ਆਹ ਸੱਟ ਲੱਗੀ। ਹਾਂਜੀ, ਇਹ ਗਈ ਹੈ ਸਿੱਧੇ ਹਵੇਲੀ 'ਚ, ਹਵੇਲੀ 'ਚ ਅੱਗੇ ਇੱਕ ਘਰ ਹੈ, ਕਿਉਂਕਿ ਸਾਡੇ ਲਾਗੇ ਘਰ ਕੋਈ ਨਹੀਂ ਹੈ, ਇੱਕੋ ਹੀ ਘਰ ਹੈ, ਉਹ ਟਾਵਰ 'ਚ ਰਹਿੰਦੇ ਨੇ।
ਉਹਨਾਂ ਦਾ ਬੱਚਾ ਵੀ ਮੋਟਰਸਾਈਕਲ ਨੂੰ ਪਲੈਗ ਭੱਜ ਗਿਆ ਨੇ। ਵਾਧੋ ਫਿਰ ਜੀ ਆਏ ਨੂੰ ਵੀ ਇਹਨਾਂ ਦੇ ਮਗਰ ਹੀ ਤੁਰ ਗਿਆ ਨੇ ਲੱਦੇ ਵਾਲਿਓ। ਇਹ ਲਾਹੌਰ ਗਿਆ ਉੱਥੇ ਸਿਵਲ 'ਚ ਗਿਆ ਨੇ, ਸਿਵਲ ਵਾਲਿਆਂ ਜਵਾਬ ਭੇਜ ਦਿੱਤਾ ਇਹਨਾਂ ਲਾਹੌਰ ਲੈ ਗਏ ਨੇ, ਲਾਹੌਰ ਲੈ ਗਏ ਨੇ ਰਸਤੇ ਜਾਂਦਿਆਂ ਬੱਚੀ ਖਤਮ ਹੋ ਗਈ। ਬੜਾ ਅਫਸੋਸਨਾਕ ਵਾਕਿਆ। ਕਿਆ ਕਹਿਤਾ ਥਾ ਆਪਕੋ, ਕਿਆ ਵਜ੍ਹਾ ਥੀ, ਕਿਉਂ ਮਾਰ ਦੀ ਉਸਨੇ ਬੱਚੀ, ਆਪਣੀ ਬੇਟੀ ਕੋ ਕਿਉਂ ਮਾਰ ਦੀ ਉਸ? ਨਹੀਂ ਸਰ, ਕੋਈ ਸਮਝ ਨਹੀਂ ਚੱਲੀ। ਪਹਿਲੇ ਲੜਾਈ ਝਗੜਾ ਹੁੰਦਾ ਥਾ? ਹਾਂਜੀ। ਅੱਛਾ, ਕਿਆ ਵਜ੍ਹਾ, ਕਿਆ ਬਾਤ, ਕਿਸ ਪੇ ਝਗੜਾ? ਬਸ ਅੱਜ ਤੋਂ ਦੂਸਰੀ ਬੇਟੀ ਹੋਈ ਹੈ ਨਾ, ਉਹਦੀ ਵਜ੍ਹਾ ਤੋਂ ਘਰਾ ਕਰਨ ਲੱਗ ਪਏ ਸਾਂ। ਪਹਿਲੇ ਵੀ ਲੜਤਾ ਥਾ ਬੇਟੀ ਕੀ ਵਜ੍ਹਾ ਸੇ? ਨਹੀਂ, ਪਹਿਲੇ ਜਦੋਂ ਬੇਟੀ ਸੀ ਉਦੋਂ ਠੀਕ ਸਾਂ। ਅੱਛਾ, ਜਦੋਂ ਦੂਸਰੀ ਬੇਟੀ ਹੋਈ ਹੈ ਨਾ, ਉਹਦੀ ਵਜ੍ਹਾ ਤੋਂ ਘਰ 'ਚ ਜ਼ਰਾ ਝਗੜਾ ਕਰਨ ਲੱਗ, ਝਗੜਾ ਪਹਿਲੇ ਵੀ ਕਰਦੇ ਸਾਂ। ਅੱਛਾ, ਲੇਕਿਨ ਦੂਸਰੀ ਬੇਟੀ ਹੋਣ ਨਾਲ ਬੇਟੀਆਂ ਨੂੰ ਨਹੀਂ ਸਹੀ ਸਮਝਦੇ। ਔਰ ਬਿਲਕੁਲ ਠੀਕ ਥਾ ਆਪਕੇ ਸਾਥ, ਜ਼ਿੰਦਗੀ ਠੀਕ ਚੱਲ ਰਹੀ ਥੀ ਆਪਕੀ? ਬਸ ਇਸੇ ਤਰ੍ਹਾਂ ਹੀ, ਕਦੀ ਲੜਾਈ ਕਰ ਲੈਂਦਾ ਸੀ, ਕਦੀ ਸਹੀ ਹੋ ਜਾਂਦਾ ਸੀ। ਤੇ ਆਪ ਉਸਕਾ ਕਸੂਰ ਸਮਝਦੀ ਹੈ ਆਪ ਬੇਟੀ ਕੋ ਕਤਲ ਕਰਦੀ ਹੈ? ਹਾਂਜੀ। ਕਿ ਠੀਕ ਹੈ, ਕਿ ਨਾਰਮਲ ਬਾਤ ਹੈ ਇਹ? ਨਹੀਂ ਨਹੀਂ, ਨਾਰਮਲ ਬਾਤ ਨਹੀਂ ਹੈ। ਛੋਟੀ ਜਿਹੀ ਬੱਚੀ ਸੀ, ਮਾਸੂਮ, ਉਹਨੇ ਕਿਸੇ ਦਾ ਕੀ ਵਿਗਾੜਿਆ? ਵਜ੍ਹਾ ਯਹੀ ਬਣੀ ਹੈ ਕਿ ਬੇਟਾ ਨਹੀਂ ਹੈ, ਇਸੀ ਵਜ੍ਹਾ ਸੇ ਮਾਰਾ? ਹਾਂਜੀ। ਔਰ ਕੋਈ ਬਾਤ ਆਪਕੇ ਸਾਥ, ਕੋਈ ਟੋਰਚਰ ਆਪਕੇ ਵਾਲਿਦ ਕਹਿ ਰਹੇ ਥੇ, ਤਸ਼ੱਦਦ ਵੀ ਕਰਤਾ ਥਾ, ਸ਼ਾਦੀ ਕੈਸੇ ਹੋ ਗਈ, ਕੈਸੇ ਆਪਕੇ ਸਾਥ ਉਸਕਾ? ਬਸ ਉਹਨਾਂ ਦਾ ਛੋਟਾ ਭਾਈ ਜਿਹੜਾ ਸਾਡੇ ਡੇਰੇ ਦਾ ਕੰਮ ਕਰਦਾ ਸੀ, ਅਤੇ ਇਹਨਾਂ ਦਾ ਆਉਣ ਜਾਣ ਸੀ। ਇਹਨਾਂ ਦੀ ਜਿਹੜੀ ਭਾਬੀ ਹੈ ਨਾ, ਉਹਨੇ ਮੈਨੂੰ ਗੱਲਾਂ 'ਚ ਲਾ ਲਿਆ ਸੀ, ਅਤੇ ਬਸ ਮੈਂ ਇਹਨਾਂ ਦੀਆਂ ਗੱਲਾਂ 'ਚ ਹੀ ਆ ਕੇ ਅਤੇ ਜਜ਼ਬਾਤੀ ਹੋ ਕੇ ਸ਼ਾਦੀ ਕਰ ਲਈ। ਕਿਸਨੇ ਨਾਮ ਰੱਖਿਆ ਥਾ ਬੱਚੀ ਦਾ? ਉਹਦੇ ਪਾਪਾ ਨੇ ਰੱਖਿਆ ਸੀ। ਅੱਛਾ, ਖੁਦ ਹੀ ਰੱਖਿਆ? ਹਾਂਜੀ। ਸਹੀ। ਤਾਂ ਕਿਆ ਸੋਚਦੇ ਥੇ ਉਸ ਬੱਚੀ ਕੇ ਬਾਰੇ ਮੈਂ, ਕਿਆ ਬਣਾਉਣਾ ਹੈ ਉਸੇ? ਬਸ ਪਹਿਲਾਂ ਠੀਕ ਰਹਿੰਦੇ ਸਨ, ਬੱਚੀ ਨਾਲ ਬੜਾ ਪਿਆਰ ਕਰਦੇ ਸਨ, ਕਦੀ ਵਿੱਚ ਗੁੱਸਾ ਚੜ ਜਾਂਦਾ ਸਨ, ਕੁਛ ਸਮਝ ਨਹੀਂ ਸੀ ਲੱਗਦੀ ਉਹਨਾਂ ਨੂੰ, ਅਤੇ ਪਿਆਰ ਵੀ ਬੜਾ ਕਰਦੇ ਸਨ ਬੱਚੀ ਨੂੰ। ਇੱਕ ਮਿੰਟ ਸੀ ਨਹੀਂ ਸਨ ਥੱਲੇ ਰੱਖਦੇ, ਕਦੀ ਉਹਨਾਂ ਨੇ ਬਾਰਿਸ਼ ਨਹੀਂ ਸੀ ਵੇਖੀ, ਵੇਖੀ ਲੈ ਕੇ ਫਿਰਦੇ ਰਹਿੰਦੇ ਸਨ। ਅਤੇ ਦੂਸਰੀ ਬੱਚੀ ਹੋਣ ਨਾਲ ਨਾ ਪਤਾ ਨਹੀਂ ਉਹਨਾਂ ਨੂੰ ਕੀ ਬਣਿਆ, ਉਹਦੀ ਵਜ੍ਹਾ ਤੋਂ ਉਹਨਾਂ ਨੇ। ਆਪਕੀ ਕਿਆ ਅਟੈਚਮੈਂਟ ਸੀ, ਯਾਦ ਆਤੀ ਬੱਚੀ, ਕਿਸ ਤਰ੍ਹਾਂ ਆਪਨੇ ਕਿਆ ਸੋਚਿਆ ਥਾ ਕਿ ਮੈਂ ਆਪਣੀ ਬੇਟੀ ਕੋ ਕਿਆ ਬਣਾਉਂਗੀ, ਕਿਆ ਕਰੂੰਗੀ? ਸੋਚਿਆ ਤਾਂ ਬੜਾ ਕੁਛ ਸੀ, ਲੇਕਿਨ ਖੁਆਇਸ਼ਾਂ ਅੱਜ ਹੀ ਰਹਿ ਗਈਆਂ। ਸਰ ਜੀ, ਇਹਨੂੰ ਨਹੀਂ ਮਸਲ, ਇਹਨੂੰ ਨਹੀਂ ਹੋਸ਼ ਨਹੀਂ ਆਇਆ ਤੋ ਤੱਕ, ਅਤੇ ਹਕੀਕਤ ਗੱਲ ਹੈ ਅਤੇ ਆਪਣੀ ਬੱਚੀ ਜਿਹੜੀ ਛੋਟੀ ਹੈ ਨਾ, ਉਹਨੂੰ ਹਸਪਤਾਲ ਵਗੈਰਾ ਵੀ ਅਸੀਂ ਲੈ ਕੇ ਜਾਂਦੇ ਹਾਂ, ਇਸੇ ਤਰ੍ਹਾਂ ਹੀ ਗੁੰਮ ਸੁੰਮ ਸਾਰਾ ਦਿਨ, ਕਦੀ ਅੰਦਰ ਲੰਮਿਆਂ ਪੈਰਾਂ ਦੀ, ਕਦੀ ਬਾਹਰ ਪੈਰਾਂ ਦੀ। ਮੈਂ ਆਉਣਾ, ਮੈਂ ਹੀ ਆ ਕੇ ਇਹਨੂੰ ਥੋੜ੍ਹੀ ਬਹੁਤ ਰੋਟੀ ਆਪਣੇ ਹੱਥ ਨਾਲ ਹੀ ਖਵਾਉਣਾ, ਵਾ ਨਹੀਂ ਖਾਂਦੀ ਹੈ, ਅਤੇ ਅਸੀਂ ਇਸ ਤੋਂ ਵੱਧ ਅਸੀਂ ਕੁਝ ਕਰ ਵੀ ਨਹੀਂ ਸਕਦੇ, ਜੋ ਕੁਝ ਹੈ ਹੀ ਉਹ ਕੁਝ ਹੀ ਹੈ। ਮਾਂ ਜੀ, ਬੜਾ ਅਫਸੋਸਨਾਕ ਵਾਕਿਆ, ਕੀ ਕਹੋਗੇ ਸਾਡੇ 'ਤੇ? ਬਸ ਬੇਟਾ, ਅਸੀਂ ਕੀ ਕਹਿਣਾ, ਅਸੀਂ ਤਾਂ ਅੱਲਾਹ 'ਤੇ ਸੁੱਟੀ ਹੈ, ਇਸ ਤੋਂ ਵੱਧ ਅਸੀਂ ਕੀ ਕਹਿ ਸਕਦੇ। ਛੋਟੀ ਸਾਰੀ ਬੱਚੀ ਸੀ, ਜ਼ੁਲਮ ਹੋਇਆ, 2 ਸਾਲ ਹੋ ਗਏ ਨੇ ਜ਼ੁਲਮ ਬਰਦਾਸ਼ਤ ਕਰਦੇ, ਐਂਡ 'ਤੇ ਆ ਕੇ ਉਹਨੇ ਦੀ ਬੱਚੀ ਮਾਰ ਦਿੱਤੀ।